ਸਾਰੀ ਸੰਗਤ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਵਿੱਚ ਆਪ ਜੀ ਸਾਰੇ ਜੁੜ ਕੇ ਬੈਠੇ ਹੋ। ਜਿਵੇਂ ਆਪ ਸਾਰਿਆਂ ਨੂੰ ਪਤਾ ਵੇ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ੍ਰਿਸ਼ਟੀ ਦੇ ਮਾਲਕ, ਉਹਨਾਂ ਦਾ 550 ਸਾਲ ਆਗਮਨ ਦਿਹਾੜਾ 12 ਨਵੰਬਰ 2019 ਵਿੱਚ ਆ ਰਿਹਾ। ਔਰ ਹਰ ਜਥੇਬੰਦੀ, ਹਰ ਸੰਤ ਸੰਪਰਦਾ, ਐਸਾ ਕੋਈ ਵੀ ਨਹੀਂ ਹੈ ਜੋ ਗੁਰੂ ਨਾਨਕ ਦੇਵ ਜੀ ਦਾ ਜੋ 550 ਸਾਲਾ ਆਗਮਨ ਦਿਹਾੜਾ ਆ ਰਿਹਾ ਉਹ ਨਾ ਮਨਾ ਰਿਹਾ ਹੋਵੇ। ਹਰ ਕੋਈ ਆਪਣੇ ਆਪਣੇ ਢੰਗ ਦੇ ਨਾਲ ਮਨਾ ਰਿਹਾ। ਇੱਥੇ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਮਹਾਂਪੁਰਸ਼ਾਂ ਦੀ ਅਸੀਸਾਂ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਬੜੇ ਪਿਆਰ ਵਿੱਚ ਅਸੀਂ ਸਾਰੇ ਰਲ ਮਿਲ ਕੇ ਗੁਰੂ ਨਾਨਕ ਦੇਵ ਜੀ ਦਾ ਆਗਮਨ ਦਿਹਾੜਾ ਅਤੇ ਗੁਰੂ ਰਾਮਦਾਸ ਜੀ ਦਾ ਜੋ ਆਗਮਨ ਦਿਹਾੜਾ ਹੁਣ 15 ਅਕਤੂਬਰ ਨੂੰ ਆ ਰਿਹਾ ਵੇ, ਇਕੱਠਾ ਹੀ ਸਾਰਾ ਸਮਾਗਮ ਗੁਰੂ ਰਾਮਦਾਸ ਜੀ ਦਾ ਅਤੇ ਗੁਰੂ ਨਾਨਕ ਦੇਵ ਜੀ ਦਾ ਆਗਮਨ ਦਿਹਾੜਾ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ। ਜਿਨ੍ਹਾਂ ਦੀ ਆਪ ਜੀ ਉਡੀਕ ਕਰ ਰਹੇ ਹੋ, ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਉਹ ਆ ਚੁੱਕੇ ਨੇ। ਚੰਦ ਮਿੰਟਾਂ ਵਿੱਚ ਉਹ ਆਪ ਜੀ ਦੇ ਦਰਸ਼ਨ ਕਰਨ ਦੇ ਆ ਕੇ ਕੀਰਤਨ ਦੀ ਹਾਜ਼ਰੀ ਭਰਨ ਦੇ। ਜਿਤਨਾ ਸਮਾਂ ਦਸਾਂ ਗਰੀਬਾਂ ਕੋਲ ਹੈ, ਗੁਰੂ ਸਾਹਿਬ ਜੀ ਸੇਵਾ ਲੈਣ, ਬੜੇ ਪਿਆਰ ਵਿੱਚ ਆਪ ਜੀ ਅਸੀਸ ਦੇਣਾ। ਅਤੇ ਮੇਰੇ ਤੋਂ ਪਹਿਲੇ ਭਾਈ ਕੁਲਵਿੰਦਰ ਸਿੰਘ ਜੀ ਜੋ ਇੱਥੇ ਦੇ ਹਜ਼ੂਰੀ ਰਾਗੀ ਨੇ, ਉਹ ਬਹੁਤ ਪਿਆਰ ਵਿੱਚ ਕੀਰਤਨ ਕਰ ਰਹੇ ਸੀ। ਅਤੇ ਇਹਨਾਂ ਦਾ ਜਦੋਂ ਲਾਈਵ ਸ਼ੁਰੂ ਹੋਇਆ ਸੀ ਅਤੇ ਮੈਂ ਔਨ ਕੀਤਾ ਅਤੇ ਮੈਂ ਭਾਈ ਸਾਹਿਬ ਜੀ ਨੂੰ ਦਿਖਾ ਵੀ ਦਿੱਤਾ ਕਿ ਬਾਬਾ ਜੀ ਲਾਈਵ ਸ਼ੁਰੂ ਹੋ ਚੁੱਕਿਆ। ਅਸੀਂ ਜਦੋਂ ਘਰ ਵਿੱਚ ਹੈਗੇ ਸੀ ਅਤੇ ਲਾਈਵ Baani.Net 'ਤੇ ਸਾਰਾ ਲਾਈਵ ਚੱਲ ਰਿਹਾ ਵੇ। ਕੀਰਤਨ ਜੋ ਇਹਨਾਂ ਦਾ ਆਪਣਾ ਚੈਨਲ ਹੈ kirtan.live ਉਹਦੇ 'ਤੇ ਵੀ ਲਾਈਵ ਚੱਲ ਰਿਹਾ। ਅਤੇ ਹੁਣ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋ ਮੇਰੀ ਆਪਣੀ ਫੇਸਬੁੱਕ ਹੈ ਜਸਪ੍ਰੀਤ ਸਿੰਘ ਕੋਮਲ, ਉਹ ਆਪ ਜੀ ਨੇ ਅਗਰ ਦੇਖਣੀ ਹੋਏ ਤਾਂ ਉਹ Baani.Net ਵਾਲੇ ਨੇ ਅਟੈਚ ਕਰਤੀ, ਉਹਦੇ 'ਤੇ ਵੀ ਲਾਈਵ ਗੁਰੂ ਦੀ ਕਿਰਪਾ ਨਾਲ ਸ਼ੁਰੂ ਹੋ ਚੁੱਕਿਆ ਵੇ। ਅਤੇ ਇਹ ਛੋਟਾ ਸਾ ਸ਼ਬਦ ਗੁਰੂ ਨਾਨਕ ਦੇਵ ਜੀ ਦੇ ਪ੍ਰਥਾਏ, ਆਪ ਜੀ ਸੇਵਾ ਲਿਓ, ਉਹਦੇ ਬਾਅਦ ਫਿਰ ਇੱਕ ਜੇਕਰ ਅਤੇ ਅਗਰ ਸਮਾਂ ਹੋਇਆ ਤਾਂ ਇੱਕ ਜੇਕਰ ਹੋਰ ਰੱਖਾਂਗੇ, ਨਹੀਂ ਤਾਂ ਸਮਾਪਤੀ ਕਰ ਦਾਂਗੇ। ਬੜੇ ਪਿਆਰ ਵਿੱਚ ਆਪ ਜੀ ਨਾਲ ਸੀਸ ਦੇਣਾ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਬ੍ਰਹਿਮੰਡ ਕੋ ਠਾਕੁਰ ਸਵਾਮੀ, ਸਰਬ ਜੀਆਂ ਕਾ ਦਾਤਾ ਰੇ। ਕੋਟ ਬ੍ਰਹਿਮੰਡ ਕੋ ਠਾਕੁਰ ਸਵਾਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤ ਪਾਲੇ ਨਿਤ ਸਾ ਸਮਾਲੇ, ਇੱਕ ਗੁਣ ਨਹੀਂ ਮੂਰਖ
ਜਿਨ ਸੁਣਿਆ ਪੇਖਿਆ ਸੇ
फिर गरबास ना परे आरे वाहे गुरु वाहे गुरु वाहे गुरु वाहे गुरु वाहे गुरु वाहे गुरु सारे वाहे गुरु वाहे गुरु वाहे गुरु वाहेगुरु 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 सारी संगत बड़े प्यार विच आप जी जुड़ के बैठे हो साढ़े अत सत्कारयोग महापुरश भाई सब भाई गुर इकबाल सिंह जी बड़े प्यार विच जदों मैं कीर्तन दास हाजरी भर रहा सी उहदे विचकार आए ने उहनां नूं उहनां दे सारे जथियां नूं बहुत प्यार दे नाल शाहजहानपुर की सारी संगत वल्लों गुरद्वारा श्री गुरु नानक आश्रम कुटिया साहिब की सारी कमेटी वल्लों श्रीमान संत बाबा सुखदेव सिंह जी जिन्हां दा तप स्थान है उहनां वल्लों गुरु ग्रंथ साहिब जी वल्लों बड़े प्यार दे नाल जी आयां नूं बहुत प्यार विच आप जी सारे जुड़ के बैठे हो मैं ज़्यादा समा नहीं लाँगा तुहाडा क्योंकि महापुरशां ने हाजरी भरनी है आप सारयां नूं पता वे हर साल जो गुरु साहिब जी की कृपा दे नाल शाहजहानपुर की सारी संगत शाहजहानपुर की सारी जत्थेबंदियां दे सहयोग दे नाल श्रीमान संत बाबा सुखदेव सिंह जी की असीसा सत्कारयोग महापुरश भाई साहिब भाई गुर इकबाल सिंह जी की असीसा दे नाल जो बीबी कौला जी भलाई केंद्र वालों एक यूनिट चल रही बीबी कौला जी गुरमत सेवक जत्था तुहानू सारयां नू पता वे उहदा छेवां सलाना समागम गुरु साहिब जी की कृपा दे नाल अज दो दिन पहले भी भाई गुरदीप सिंह जी लालावी जी भाई भुपिंदर सिंह जी उन्होंने हाजरी भरी दो दीवाना विच हुण तीसरा दीवान है तो दास गरीब सिर्फ 5 मिनट 10 मिनट आप जी दे फिर नाल ही समाप्ति ते नाल ही भाई साहब जी ने बैठ जाना है तब तक होर भी संगत आ जाएगी इस शब्द आप जी सरवण कर रहे सी गुरु नानक जिन सुनिया पेखिया से फिर गरबास ना भरिया रहा जिन्हों का आगमन दिहाड़ा आ रहा है गुरु नानक देव जी का 550 साल ये सच्ची गल है भावना वाली गल है जिन्होंने गुरु नानक देव जी ने सुन लिया जिन्हां ने देख लिया जिन्हां ने दर्शन कर ले वो गर्भास नहीं आते गर्भ नहीं आते हुण असी कई सोचांगे असी किवें गुरु साहिब जी के दर्शन करिए गुरु साहिब जी तो तकरीबन 550 साल पहले हैगे सी आए सी हुण असी किवें दर्शन करांगे सानू किवें बाबा जी मुक्ति का मार्ग फिर बाबा जी गए किधरे नहीं गुरु नानक देव जी ने अपनी जोत गुरु अंगद देव जी विच गुरु अंगद देव जी ने अपनी जोत गुरु अमरदास विच करदे करदे उही जोत जो गुरु नानक देव जी दी सी 550 साल पहले आई सी उही जोत अज गुरु ग्रंथ साहिब जी दे रूप विच है सारे आखो वाहेगुरु गुरु नानक जिन सुनिया पेखिया से फिर गर्भास ना भरिया रे गुरु नानक देव जी नूं सुनना की है उहनां दी बाणी सुननी उहनां दा कीर्तन सुनना उन्होंने महापुरशा के अनमोल बचन सुन के अपने अंदर लैके आना यह सुनना वे दर्शन की ने वह गुरु ग्रंथ साहिब जी के दर्शन ने महापुरशा के दर्शन ने वह गुरु ग्रंथ गुरु नानक देव जी के आप दर्शन ने एरी चीक पंक्ति आई सी क्योंकि कुदरती गुरु रामदास जी का आगमन दिहाड़ा भी आ रहा 15 अक्तूबर न फिर इसी शब्द में एक निचोड़ निकल के आया वह की निचोड़ हर जियो नाम परियो रामदास गुरु रामदास जी का आगमन दिहाड़ा आ रहा है हरी ओ रब जिमें दास दा नाम है जसप्रीत सिंह दूजा नाम है कोमल तो कई जसप्रीत सिंह बोलते हैं कई कोमल बोलते हैं तो हरी का भी एक नाम हरी है दूजा नाम है रामदास गुरु रामदास जी गुरु रामदास जी ने अपना नाम हरी ने अपना नाम वटा के हर जियो नाम पर्यो रामदास
ਗੁਰੂ ਰਾਮਦਾਸ ਜੀ ਔਰ ਹਰੀ ਵਿੱਚ ਕੋਈ ਅੰਤਰ ਨਹੀਂ ਹੈ। ਮੈਂ ਇੱਕ ਛੋਟੀ ਸੀ ਸਾਖੀ ਤੁਹਾਡੇ ਚਰਨਾਂ ਵਿੱਚ ਰੱਖ ਰਿਹਾ ਹਾਂ, ਫਿਰ ਦਾਸ ਵੱਲੋਂ ਸਮਾਪਤੀ ਹੈ। ਗੁਰੂ ਨਾਨਕ ਦੇਵ ਜੀ ਦਾ 550 ਸਾਲ ਆਗਮਨ ਦਿਹਾੜਾ ਆ ਰਿਹਾ ਅਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਜਿੰਨੇ ਵੀ ਪਿਆਰ ਕੀਤਾ ਵੇ, ਭਾਵੇਂ ਜਦੋਂ ਗੁਰੂ ਨਾਨਕ ਦੇਵ ਜੀ ਸਨ ਤਾਂ ਜਾਂ ਅੱਜ, ਗੁਰੂ ਨਾਨਕ ਦੇਵ ਜੀ ਨਾਲ ਜਿੰਨੇ ਵੀ ਪਿਆਰ ਕੀਤਾ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਰਾਖੀ ਕੀਤੀ ਹੈ, ਉਹਨਾਂ ਨੂੰ ਬਾਬਾ ਜੀ ਸਹਾਰਾ ਬਣੇ ਨੇ। ਇੱਕ ਇਹ ਜੋ ਮੈਂ ਆਪ ਜੀ ਨੂੰ ਸਾਖੀ ਸੁਣਾਉਣ ਲੱਗਾ ਇਹ ਇਤਿਹਾਸਿਕ ਸਾਖੀ ਹੈ ਅਤੇ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਵੀ ਆਪ ਸੁਣਾਈ ਹੈ, ਹੋਰ ਵੀ ਜੋ ਮਹਾਂਪੁਰਸ਼ ਕੀਰਤਨੀ ਹੈ ਕਥਾਵਾਚਕ ਉਹਨਾਂ ਨੇ ਸੁਣਾਈ ਹੈ। ਇੱਕ ਗਿਆਨੀ ਸੱਯਦ ਪ੍ਰਿੰਥੀਪਾਲ ਸਿੰਘ ਜੀ ਹੋਏ ਨੇ, ਬਹੁਤ ਪਿਆਰ ਵਾਲੇ, ਅਤੇ ਉਹ ਪਹਿਲੇ ਇਸਲਾਮ ਧਰਮ ਦੇ ਸਨ। ਸੁਣਿਓ ਬੜੇ ਧਿਆਨ ਦੇ ਨਾਲ, ਸੱਯਦ ਪ੍ਰਿੰਥੀਪਾਲ ਜੀ ਉਹ ਪਹਿਲੇ ਇਸਲਾਮ ਧਰਮ ਦੇ, ਫਿਰ ਬਾਅਦ ਵਿੱਚ ਸਮਾਂ ਪਾ ਕੇ ਅੰਮ੍ਰਿਤ ਛਕਿਆ ਅਤੇ ਸਿੰਘ ਸੱਜ ਗਏ, ਰਹਿਣ ਵਾਲੇ ਪਾਕਿਸਤਾਨ ਦੇ, ਪਿਛੋਕੜ ਜੋ ਹੈ ਪਾਕਿਸਤਾਨ ਤੋਂ। ਅਤੇ ਜਦੋਂ ਛੋਟੇ ਸਨ ਨਾ, ਅਤੇ ਹੁਣ ਇੱਥੇ ਵੀ ਲਾਇਬ੍ਰੇਰੀ ਹੈ, ਹਰ ਸ਼ਹਿਰ ਵਿੱਚ ਲਾਇਬ੍ਰੇਰੀ ਹੁੰਦੀ ਹੈ, ਅਤੇ ਪਾਕਿਸਤਾਨ ਵਿੱਚ ਵੀ ਇੱਕ ਲਾਇਬ੍ਰੇਰੀ ਸੀ। ਉਹ ਜੋ ਲਾਇਬ੍ਰੇਰੀ ਸੀ ਉਹਦੇ ਵਿੱਚ ਇੱਕ ਕਿਤਾਬ ਜਿਹਦਾ ਨਾਮ ਹੈ ਸ਼ਾਹ ਤੋਹਾ ਬਾਬਾ ਨਾਨਕ, ਬੜੇ ਧਿਆਨ ਨਾਲ ਸੁਣਿਓ, ਇਹ ਕਿਤਾਬ ਦਾ ਨਾਮ ਹੈ ਸ਼ਾਹ ਤੋਹਾ ਬਾਬਾ ਨਾਨਕ। ਸੱਯਦ ਪ੍ਰਿਥੀਪਾਲ ਜੀ ਪਾਕਿਸਤਾਨ ਵਿੱਚ ਜਦੋਂ ਬਚਪਨ ਵਿੱਚ ਸਨ ਅਤੇ ਉੱਥੇ ਉਹਨਾਂ ਨੇ ਇੱਕ ਲਾਇਬ੍ਰੇਰੀ ਵਿੱਚ ਇਹ ਕਿਤਾਬ ਜਿਹਦਾ ਨਾਮ ਆਇਆ ਸ਼ਾਹ ਤੋਹਾ ਬਾਬਾ ਨਾਨਕ, ਇਹ ਕਿਤਾਬ ਚੁੱਕੀ ਅਤੇ ਪੜ੍ਹਨਾ ਸ਼ੁਰੂ ਕੀਤੀ। ਹੁਣ ਉਸ ਕਿਤਾਬ ਵਿੱਚ ਕੀ ਲਿਖਿਆ ਵੇ, ਉਸ ਕਿਤਾਬ ਵਿੱਚ ਲਿਖਿਆ ਵੇ ਕਿ ਜਦੋਂ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ 550 ਸਾਲ ਆਗਮਨ ਦਿਹਾੜਾ ਆ ਰਿਹਾ, ਜਦੋਂ ਗੁਰੂ ਨਾਨਕ ਦੇਵ ਜੀ ਤੀਸਰੀ ਉਦਾਸੀ ਵਿੱਚ ਇਰਾਕ ਵਾਲੀ ਸਾਈਡ ਗਏ ਨੇ, ਜਦੋਂ ਉੱਥੇ ਪਹੁੰਚੇ ਅਤੇ ਉਹਨਾਂ ਨੇ ਆਪਣੇ ਨਾਲ ਸਤਸੰਗ ਰੱਖਿਆ ਭਾਈ ਮਰਦਾਨਾ ਜੀ ਨੂੰ ਕੀਰਤਨ, ਅਤੇ ਜਦੋਂ ਸਤਸੰਗ ਹੁੰਦਾ ਸੀ ਅਤੇ ਇੱਕ ਬੀਬੀ ਦਾ ਨਾਮ ਆਇਆ, ਉਸ ਕਿਤਾਬ ਵਿੱਚ ਲਿਖਿਆ ਹੈ ਸ਼ਾਹ ਕੋਹਾ ਬਾਬਾ ਨਾਨਕ, ਇੱਕ ਬੀਬੀ ਜਿਹਦਾ ਨਾਮ ਆਇਆ ਬੀਬੀ ਸਲੀਮਾ, ਉਹ ਵੀ ਸਤਸੰਗ ਵਿੱਚ ਆਉਣਾ ਸ਼ੁਰੂ ਹੋ ਗਈ। ਧਰਮ ਉਹਦਾ ਇਸਲਾਮ ਹੈ, ਗੁਰੂ ਨਾਨਕ ਦੇਵ ਜੀ ਉਹ ਸਤਸੰਗ ਕਰਦੇ ਨੇ ਅਤੇ ਬੀਬੀ ਸਲੀਮਾ ਵੀ ਉਹ ਸਤਸੰਗ ਵਿੱਚ ਆਉਣਾ ਸ਼ੁਰੂ ਹੋ ਗਈ। ਹੁਣ ਰੋਜ਼ ਸਤਸੰਗ ਵਿੱਚ ਆਉਂਦੀ, ਇੱਕ ਦਿਨ, ਦੋ ਦਿਨ, ਸੱਤ ਦਿਨ, ਦਸ ਦਿਨ ਬੀਤ ਗਏ। ਉਹਦਾ ਜੋ ਪਤੀ ਹੈ ਉਹ ਵਪਾਰ ਕਰਦਾ, ਉਹ ਬਿਜ਼ਨਸ ਕਰਦਾ ਵੇ, ਉਹ ਮਿਸਰ ਦੇਸ਼ ਵਿੱਚ ਗਿਆ, ਉਹ ਮਿਸਰ ਦੇਸ਼ ਵਿੱਚ ਜਾ ਕੇ ਆਪਣਾ ਵਪਾਰ ਕਰਦਾ, ਅਤੇ ਬੀਬੀ ਸਲੀਮਾ ਉਹ ਰੋਜ਼ ਪਿੱਛੋਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਉਂਦੀ ਹੈ, ਸਤਸੰਗ ਕਰਦੀ ਹੈ। ਇੱਕ ਦਿਨ ਜਦੋਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਈ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਜਿਵੇਂ ਹੀ ਨਮਸਕਾਰ ਕੀਤੀ, ਗੁਰੂ ਨਾਨਕ ਦੇਵ ਜੀ ਨੇ ਬੜੇ ਪਿਆਰ ਵਿੱਚ ਉਹਨੂੰ ਕਿਹਾ, ਬੀਬੀ ਸਲੀਮਾ ਅੱਜ ਸਤਸੰਗ ਵਿੱਚ ਨਾ ਬੈਠ, ਵਾਪਿਸ ਚਲੀ ਜਾ ਆਪਣੇ ਘਰ, ਨਹੀਂ ਤਾਂ ਅਸੀਂ ਉਪਦੇਸ਼ ਕਰਦੇ ਹਾਂ, ਹਰ ਪ੍ਰਚਾਰਕ ਕਹਿੰਦਾ ਸਤਸੰਗ ਵਿੱਚ ਆਓ, ਗੁਰੂ ਸਾਹਿਬ ਜੀ ਵੀ ਕਹਿੰਦੇ ਨੇ ਸਤਸੰਗ ਵਿੱਚ ਆਓ, ਗੁਰੂ ਸਾਹਿਬ ਜੀ ਆਪ ਕਹਿ ਰਹੇ ਨੇ ਬੀਬੀ ਸਲੀਮਾ ਨੂੰ ਕਿ ਅੱਜ ਸਤਸੰਗ ਵਿੱਚ ਨਾ ਬੈਠ, ਵਾਪਿਸ ਚਲੀ ਜਾ। ਹੁਣ ਉਸ ਸਮੇਂ ਰਮਜ ਦੀ ਗੱਲ ਸੀ, ਇੱਥੇ ਰਮਜ ਗੁਪਤ ਗੱਲ ਹੈ, ਜਦੋਂ ਉਹ ਘਰ ਪਹੁੰਚੀ ਆਪਣੇ, ਸੁਣਿਓ ਬੜੇ ਧਿਆਨ ਦੇ ਨਾਲ, ਜਦੋਂ ਆਪਣੇ ਘਰ ਪਹੁੰਚੀ, ਘਰ ਪਹੁੰਚਣ ਦੇ ਬਾਅਦ ਕੀ ਦੇਖਦੀ ਹੈ ਕਿ ਉਹਦਾ ਪਤੀ ਗੁੱਸੇ ਵਿੱਚ ਅੱਖ ਲਾ ਲਏ ਅਤੇ ਉਹਦੇ ਵੱਲ ਦੇਖ ਰਿਹਾ, ਕਹਿੰਦੇ ਦੱਸ ਕਿਹਦੇ ਕੋਲ ਗਈ ਸੀ। ਪਿੱਛੇ ਕਈਆਂ ਨੇ ਕੰਨ ਭਰ ਦਿੱਤੇ ਕਿ ਤੇਰੀ ਪਤਨੀ ਰੋਜ਼ ਕੋਈ ਫਕੀਰ ਹੈ ਉਹਦੇ ਸਥਾਨ 'ਤੇ ਜਾਂਦੀ ਹੈ, ਅਤੇ ਰੋਜ਼ ਹੀ ਉਹ, ਇਹ ਨਹੀਂ ਕਿ ਇੱਕ ਦਿਨ ਤੂੰ ਇੱਥੇ ਨਹੀਂ ਹੁੰਦਾ, ਉਹ ਰੋਜ਼ ਜਾਂਦੀ ਹੈ, ਉਹਦੇ ਕੰਨ ਭਰਤੇ। ਜਦੋਂ ਕੰਨ ਭਰੇ ਨਾ, ਹੁਣ ਉਹ ਅੱਗ ਬਬੂਲਾ ਹੋ ਗਿਆ ਉਹਦਾ ਪਤੀ, ਜਦੋਂ ਗੁੱਸੇ ਵਿੱਚ ਸੀ ਅਤੇ ਬੀਬੀ ਸਲੀਮਾ ਨਿਮਰਤਾ ਵਿੱਚ ਹੱਥ ਜੋੜ, ਅੰਦਰ ਠੰਡ ਰੱਖ ਕੇ, ਅੰਦਰ ਨਿਮਰਤਾ ਰੱਖ ਕੇ ਕਹਿੰਦੀ ਤੁਹਾਡੇ ਸਵਾਲ ਦਾ ਜਵਾਬ ਮੈਂ ਦੇਵਾਂਗੀ ਕਿ ਮੈਂ ਕਿੱਥੇ ਜਾਂਦੀ ਹਾਂ, ਲੇਕਿਨ ਮੇਰਾ ਇੱਕ ਸਵਾਲ ਹੈ, ਉਹਦਾ ਜਵਾਬ ਪਹਿਲੇ ਤੁਸੀਂ ਦਿਓ। ਕਹਿੰਦੇ ਦੱਸ ਤੇਰਾ ਕੀ ਸਵਾਲ ਹੈ? ਕਹਿੰਦੇ ਮੇਰਾ ਇਹ ਸਵਾਲ ਹੈ, ਮੈਂ ਤਾਂ ਜਿੱਥੇ ਗਈ ਸਾਂ ਤੁਸੀਂ ਮੇਰੇ ਪਿੱਛੇ ਆਏ ਹੋ, 500 ਮੋਹਰਾਂ ਚੁੱਕੀਆਂ ਨੇ, 500 ਮੋਹਰਾਂ ਚੁੱਕ ਕੇ ਤੁਸੀਂ ਫਿਰ ਲੈ ਕੇ ਗਏ ਹੋ, ਦੱਸੋ ਤੁਸੀਂ ਕਿੱਥੇ ਗਏ ਸੀ ਔਰ ਤੁਹਾਡੇ ਨਾਲ ਮਿਸ਼ਰ ਦੇਸ਼ ਵਿੱਚ ਕੀ ਹੋਇਆ? ਸਾਰੇ ਆਖੋ ਵਾਹਿਗੁਰੂ। ਉਹ ਹੱਕਾ ਬੱਕਾ, ਕਹਿੰਦੇ ਤੈਨੂੰ ਕਿਵੇਂ ਪਤਾ? 500 ਮੋਹਰਾਂ ਮੈਂ ਲੁਕਾ ਕੇ ਰੱਖੀਆਂ ਸਨ ਤੇਰੇ ਕੋਲੋਂ, ਮੈਂ ਲੈ ਕੇ ਗਿਆ, ਮੈਂ ਤੇਰੇ ਪਿੱਛੇ ਆਇਆ, ਲੇਕਿਨ ਤੈਨੂੰ ਇਹ ਕਿਵੇਂ ਪਤਾ ਚੱਲ ਗਿਆ ਕਿ ਮੈਂ ਆਇਆ ਵਾਂ ਔਰ 500 ਮੋਹਰਾਂ ਲੈ ਕੇ ਗਿਆ ਵਾਂ? ਕਹਿੰਦੇ ਹੁਣ ਮੇਰਾ ਇਹ ਸਵਾਲ ਹੈ,
ਤੁਹਾਡਾ ਸਵਾਲ ਹੈ ਮੈਂ ਕਿੱਥੇ ਜਾਂਦੀ ਹਾਂ ਮੈਂ ਜਵਾਬ ਦਾਂਗੀ, ਲੇਕਿਨ ਮੇਰਾ ਸਵਾਲ ਐਵੇਂ, ਤੁਸੀਂ ਦੱਸੋ ਤੁਸੀਂ ਜੋ 500 ਮੋਹਰਾਂ ਲੈ ਕੇ ਗਏ ਹੋ ਔਰ ਤੁਹਾਡੇ ਨਾਲ ਮਿਸ਼ਰ ਦੇਸ਼ ਵਿੱਚ ਕੀ ਬਣਿਆ? ਅਤੇ ਹੁਣ ਉਹ ਹੱਕਾ ਬੱਕਾ ਔਰ ਇਹ ਪੌੜੀ ਹੈ, ਰੱਬ ਕੇ ਸਿਮਰਨ ਸਭ ਕੇ ਸੁਜੈ, ਜੋ ਨਾ ਅਭਿਆਸ ਜੋ ਮਹਾਂਪੁਰਸ਼ ਨੇ, ਅਸੀਂ ਗੱਲਾਂ ਕਰਦੇ ਹਾਂ ਮਹਾਂਪੁਰਸ਼ ਕਮਾਈ ਕਰਦੇ ਨੇ, ਜਿਨ੍ਹਾਂ ਦੀ ਕਮਾਈ ਹੈ ਉਹਨਾਂ ਨੂੰ ਕੀ ਸਾਡੇ ਅੰਦਰ ਚੱਲ ਰਿਹਾ ਉਹ ਪਤਾ ਚੱਲ ਜਾਂਦਾ ਵੇ, ਇਹ ਮਹਾਂਪੁਰਸ਼ਾਂ ਦੀ ਕਮਾਈ ਵਾਲਾ ਕੰਮ ਹੈ। ਅਤੇ ਸਮਾਂ ਤਾਂ ਘੱਟ ਹੈ, ਲੇਕਿਨ ਮੈਂ ਛੋਟੀ ਸੀ ਤੁਹਾਡੀ ਗੱਲ ਕਰ ਤੁਹਾਡੇ ਚਰਨਾਂ ਵਿੱਚ ਗੱਲ ਕਰਦਾ, ਕਿਉਂਕਿ ਗੁਰੂ ਰਾਮਦਾਸ ਜੀ ਦਾ ਆਗਮਨ ਦਿਹਾੜਾ ਵੀ ਹੈ, ਇੱਕ ਗਿਆਨੀ ਸਰੂਪ ਸਿੰਘ ਅਲੱਗ ਹੋਏ ਨੇ, ਬੜੇ ਧਿਆਨ ਨਾਲ ਸੁਣਿਓ, ਮੈਂ ਛੋਟੀ ਗੱਲ ਕਰ ਰਿਹਾ ਪੂਰੀ ਗੱਲ ਨਹੀਂ ਕਰ ਰਿਹਾ। ਗਿਆਨੀ ਸਰੂਪ ਸਿੰਘ ਅਲੱਗ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਨੇ, ਤਕਰੀਬਨ ਮੈਂ ਪੂਰੀ ਸਾਖੀ ਨਹੀਂ ਕਰ ਰਿਹਾ ਕਿ ਦੇਖਿਓ ਅੱਜ ਗੁਰੂ ਰਾਮਦਾਸ ਜੀ ਦਾ ਆਗਮਨ ਦਿਹਾੜਾ ਮਨਾਉਣ ਲਈ ਵੀ ਅਸੀਂ ਇੱਥੇ ਇਕੱਠੇ ਹੋਏ ਹਾਂ। ਵਿੱਚੋਂ ਰੱਲਾ ਮਿਲਦਾ ਇਹ ਸ਼ਬਦ ਅਤੇ ਰੱਲੀ ਮਿਲਦੀ ਕਥਾ ਵੇ ਕਿ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵੀ ਹਾਜ਼ਰੀ ਸਾਡੀ ਲੱਗ ਜਾਏ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਵੀ ਹਾਜ਼ਰੀ ਲੱਗ ਜਾਏ। ਅਤੇ ਗਿਆਨੀ ਸਰੂਪ ਸਿੰਘ ਅਲੱਗ ਉਹ ਦਰਸ਼ਨ ਕਰਨ ਗਏ, ਜਦੋਂ ਦਰਸ਼ਨ ਕਰਨ ਗਏ ਉਹਨਾਂ ਦੇ ਅੱਗੇ ਇੱਕ ਕੋਈ ਗੁਰਮੁਖ ਬੈਠਾ ਵੇ, ਉਹਨੇ ਚੋਲਾ ਪਹਿਨਿਆ ਗਾਂਡੇ ਵਾਲਾ, ਉਹਦੇ ਵਿੱਚ ਗਾਂਡੇ ਲੱਗੇ ਹੋਏ ਨੇ। ਅਤੇ ਮੈਂ ਛੋਟੀ ਸਾਖੀ ਕਰ ਰਿਹਾ ਵਾਂ, ਸਮਾਂ ਘੱਟ ਹੈ, ਅਤੇ ਉਹਨਾਂ ਕੋਲੋਂ ਰਿਹਾ ਨਹੀਂ ਗਿਆ, ਉਹਨਾਂ ਨੇ ਆਪਣੇ ਅੰਦਰ ਮਿੱਥ ਲਿਆ ਕਿ ਮੈਂ 200 ਰੁਪਏ ਕੱਢਣੇ ਨੇ ਅਤੇ ਜੋ ਮੇਰੇ ਅੱਗੇ ਗੁਰਮੁਖ ਬੈਠਾ ਹੋਵੇ ਨਾ ਇਹਨੂੰ 200 ਰੁਪਏ ਦੇਣੇ ਨੇ। ਕਿਉਂ ਦੇਣੇ ਨੇ? ਕਿਉਂਕਿ ਇਹ ਗੁਰਮੁਖ ਹੈ, ਇਹਨੇ ਫਟਿਆ ਚੋਲਾ ਪਹਿਨਿਆ ਹੈ, ਇਹ ਆਪਣੇ ਆਪ 200 ਰੁਪਏ ਦਾ ਚੋਲਾ ਖਰੀਦ ਕੇ ਪਹਿਨ ਲਏ। ਅਤੇ ਜਦੋਂ ਇਹ ਚੀਜ਼ ਅੰਦਰ ਮਿੱਥ ਲਈ ਨਾ, ਘੰਟਾ ਸਵਾ ਘੰਟਾ ਬੀਤ ਗਿਆ, ਇਹਨਾਂ ਦੀ ਫਲਾਈਟ ਸੀ ਗਿਆਨੀ ਸਰੂਪ ਸਿੰਘ ਅਲੱਗ ਜੀ ਦੀ, ਇਹਨਾਂ ਨੇ ਕਿਸੇ ਜਗ੍ਹਾ ਜਾਣਾ ਸੀ ਅੰਮ੍ਰਿਤਸਰ ਤੋਂ, ਅਤੇ ਅੰਦਰ ਮਿੱਥ ਲਿਆ ਅਤੇ ਅੰਦਰ ਮਿੱਥਿਆ ਕਿ ਅਗਰ ਇਹ ਗੁਰਮੁਖ 5-7 ਮਿੰਟ 'ਚ ਉੱਠ ਗਏ ਤਾਂ ਮੈਂ ਇਹਨਾਂ ਨੂੰ 200 ਰੁਪਏ ਦਾਂਗਾ, ਨਹੀਂ ਤਾਂ ਮੈਂ ਫਿਰ 200 ਰੁਪਏ ਨਹੀਂ ਦਾਂਗਾ, ਮੈਂ ਚਲੇ ਜਾਵਾਂਗਾ। ਅਤੇ ਜਦੋਂ ਉੱਠੇ ਨਾ, ਰੱਬ ਕੇ ਸਿਮਰਨ ਸਭ ਕੇ ਸੁਜੈ, ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਵੀ ਕੋਈ ਜਾਂਦਾ ਵੇ ਤਾਂ ਉਹਨੂੰ ਵੀ ਦਾਤਾਂ ਮਿਲ ਜਾਂਦੀਆਂ ਨੇ, ਔਰ ਗੁਰੂ ਨਾਨਕ ਦੇਵ ਜੀ ਦੇ ਕੋਈ ਦਰਬਾਰ ਵਿੱਚ ਆਉਂਦਾ ਤਾਂ ਬੀਬੀ ਸਲੀਮਾ ਨੂੰ ਵੀ ਦਾਤਾਂ ਮਿਲ ਜਾਂਦੀਆਂ ਨੇ। ਗੁਰੂ ਨਾਨਕ ਦੇਵ ਜੀ ਔਰ ਗੁਰੂ ਰਾਮਦਾਸ ਜੀ ਵਿੱਚ ਕੋਈ ਅੰਤਰ ਨਹੀਂ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਜੀ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਅੰਤਰ ਨਹੀਂ ਹੈ। ਅਤੇ ਜਦੋਂ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਉਹ ਬੈਠੇ ਨੇ, ਉਹਨਾਂ ਨੇ ਮਿੱਥ ਲਿਆ ਮੈਂ 200 ਰੁਪਏ ਦਾਂਗਾ, ਅਤੇ ਜਦੋਂ ਉੱਠ ਕੇ ਜਾਣ ਲੱਗੇ ਨਾ, ਜਿੱਥੇ ਕੜਾ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ ਨਾ, ਉਹ ਅੱਗੇ ਅੱਗੇ ਔਰ ਜੋ ਗੁਰਮੁਖੀ ਉਹਨਾਂ ਦੇ ਪਿੱਛੇ ਪਿੱਛੇ, ਮੈਂ ਛੋਟੀ ਗੱਲ ਕਰ ਰਿਹਾ ਤੁਹਾਡੇ ਚਰਨਾਂ ਵਿੱਚ, ਜਦੋਂ ਉਹ ਕੜਾ ਪ੍ਰਸ਼ਾਦ ਦੀ ਦੇਗ ਲੈ ਕੇ ਬਾਹਰ ਪਰਿਕਰਮਾ ਵਿੱਚ ਆਏ ਨੇ, ਅਤੇ ਉਹ ਜੋ ਗੁਰਮੁਖ ਹੈ ਨਾ, ਉਹਨਾਂ ਨੇ ਮੋਢਿਆਂ ਦੇ ਉੱਪਰ ਹੱਥ ਰੱਖਤਾ, ਗਿਆਨੀ ਸਰੂਪ ਸਿੰਘ ਅਲੱਗ ਦੇ ਮੋਢਿਆਂ ਦੇ ਉੱਪਰ ਹੱਥ ਰੱਖ ਕੇ ਕੀ ਕਹਿੰਦੇ? ਕਹਿੰਦੇ ਲਿਆ ਉਹ ਵੱਡੇ ਦਾਨੀਆਂ 200 ਰੁਪਏ। ਸਾਰੇ ਆਖੋ ਵਾਹਿਗੁਰੂ। ਕਹਿੰਦੇ ਮੈਂ ਤਾਂ ਸੋਚਿਆ ਸੀ, ਤੁਹਾਨੂੰ ਕਿਵੇਂ ਪਤਾ? ਇਹ ਅਵਸਥਾ ਵੇ, ਇਹ ਗੁਰਮੁਖਾਂ ਨੂੰ ਮਿਲਦੀ ਹੈ ਜੋ ਨਾਮ ਜਪਦੇ ਨੇ। ਅਤੇ ਸਾਖੀ ਅੱਗੇ ਵੀ ਜਾਂਦੀ ਹੈ, ਲੇਕਿਨ ਮੈਂ ਅੱਗੇ ਨਾ ਲੈ ਕੇ ਜਾਵਾਂ, ਤੱਤ ਵਸਤੂ 'ਤੇ ਆਵਾਂ ਕਿ ਬੀਬੀ ਸਲੀਮਾ, ਉਹਨੇ ਜਦੋਂ ਸਵਾਲ ਕੀਤਾ ਅਤੇ ਉਹ ਹੈਰਾਨ ਉਹਦਾ ਪਤੀ ਕਿ ਤੁਹਾਨੂੰ ਕਿਵੇਂ ਪਤਾ? ਅਤੇ ਕਹਿੰਦੇ ਮੈਂ ਦੱਸਾਂਗੀ ਤੁਹਾਨੂੰ। ਹੁਣ ਉਹ ਕਹਿੰਦਾ ਮੈਂ ਨਾ ਮਿਸਰ ਦੇਸ਼ ਵਿੱਚ ਗਿਆ। ਹੁਣ ਪਤੀ ਔਰ ਪਤਨੀ ਬੀਬੀ ਸਲੀਮਾ ਆਪਸ ਵਿੱਚ ਗੱਲ ਹੋ ਰਹੀ ਹੈ। ਕਹਿੰਦੇ ਮੈਂ ਮਿਸਰ ਦੇਸ਼ ਵਿੱਚ ਗਿਆ, ਮੇਰੇ ਕੋਲ ਊਠ ਸਨ, ਊਠ ਦੇ ਉੱਪਰ ਜਿੰਨਾ ਵੀ ਸਮਾਨ ਸੀ ਮੈਂ ਸਾਰਾ ਵੇਚ ਦਿੱਤਾ। ਜਦੋਂ ਵੇਚਿਆ ਤਾਂ ਮੈਂ ਆਪਣੇ ਮੁਲਕ ਵਾਪਸ ਆ ਰਿਹਾ ਸੀ ਅਤੇ ਕਿਸੇ ਨੇ ਵੱਟਾ ਚੁੱਕਿਆ, ਪੱਥਰ ਚੁੱਕਿਆ, ਮੇਰੇ ਊਠ ਨੂੰ ਵਗਾ ਕੇ ਮਾਰਿਆ, ਮੇਰਾ ਊਠ ਉੱਥੇ ਹੀ ਮਰ ਗਿਆ। ਜਦੋਂ ਊਠ ਮਰਿਆ ਨਾ, ਮੇਰੇ ਕੋਲ ਜਰਿਆ ਨਹੀਂ ਗਿਆ, ਮੇਰੇ ਕੋਲ ਰਿਹਾ ਨਹੀਂ ਗਿਆ, ਅਤੇ ਜਿੰਨੇ ਪੱਥਰ ਮਾਰਿਆ ਸੀ ਮੈਂ ਪੱਥਰ ਚੁੱਕਿਆ, ਮੈਂ ਉਹਦੇ ਮਾਰ ਦਿੱਤਾ। ਪਹਿਲੇ ਉਹਨੇ ਮਾਰਿਆ, ਫਿਰ ਮੈਂ ਉਹਨੂੰ ਮਾਰਿਆ, ਜਿਵੇਂ ਹੀ ਮੈਂ ਉਹਨੂੰ ਮਾਰਿਆ ਅਤੇ ਉਹ ਵੀ ਉੱਥੇ ਹੀ ਐਕਸਪਾਇਰ ਉੱਥੇ ਹੀ ਮਰ ਗਿਆ। ਜਦੋਂ ਉੱਥੇ ਮਰਿਆ ਨਾ, ਉੱਥੇ ਦੇ ਲੋਕਾਂ ਨੇ ਮੈਨੂੰ ਫੜ ਲਿਆ। ਜਦੋਂ ਫੜਿਆ, ਫੜਨ ਦੇ ਬਾਅਦ ਮੈਨੂੰ ਪੰਚਾਇਤ ਵਿੱਚ ਲੈ ਗਏ। ਜਦੋਂ ਪੰਚਾਇਤ ਵਿੱਚ ਲੈ ਕੇ ਗਏ ਅਤੇ ਹੁਣ ਪੰਚਾਇਤਾਂ ਨੇ ਜਦੋਂ ਰਿਜ਼ਲਟ ਕੱਢਣਾ ਸੀ, ਪੰਚਾਇਤਾਂ ਨੇ ਜਦੋਂ ਇਹ ਦੱਸਣਾ ਸੀ ਕਿ ਤੇਰੀ ਸਜ਼ਾ ਕੀ ਹੈ, ਕਿ ਤੂੰਨੇ ਇੱਕ ਬੱਚੇ ਨੂੰ ਮਾਰਿਆ ਵੇ, ਅਤੇ ਉਹਦੇ ਬਾਅਦ ਨਾ ਉਹਦੇ ਪੰਚਾਇਤਾਂ ਵਿੱਚੋਂ ਇੱਕ ਜੋ ਪੰਚਾਇਤ ਦਾ ਮੁਖੀ ਜਾਂ ਫਿਰ ਜੋ ਵੀ ਵਿਅਕਤੀ ਸੀ, ਉਹ ਕਹਿੰਦਾ ਇਹਦੀ ਗਲਤੀ ਘੱਟ ਹੈ। ਕਹਿੰਦੇ ਕਿਵੇਂ? ਕਹਿੰਦੇ ਇਹਨੇ ਮਾਰਿਆ ਨਹੀਂ, ਮਾਰਿਆ ਕਿਸੇ ਹੋਰ ਨੇ ਇਹਦੇ ਊਠ ਨੂੰ, ਇਹਨੇ ਆਪਣੇ ਬਦਲੇ ਲਈ ਉਹਨੂੰ ਮਾਰਿਆ, ਤਾਂ ਇਹਨੂੰ ਥੋੜ੍ਹੀ ਸੀ ਛੂਟ ਮਿਲਣੀ ਚਾਹੀਦੀ ਹੈ। ਕਹਿੰਦੇ ਠੀਕ ਹੈ, ਇਹਨੂੰ ਥੋੜ੍ਹੀ ਛੂਟ ਦੇ ਦਿੰਦੇ ਹਾਂ। ਕਹਿੰਦੇ ਫਿਰ ਤੁਸੀਂ ਇੱਕ ਕੰਮ ਕਰੋ, ਤੁਸੀਂ ਆਪਣੇ ਘਰੋਂ 500 ਮੋਹਰਾਂ ਜਾਂ ਫਿਰ ਤੁਸੀਂ ਆਪਣੇ ਵਾਕਿਫ ਕੋਲੋਂ 500 ਮੋਹਰਾਂ ਲਿਆ ਕੇ ਇੱਥੇ ਜਮ੍ਹਾਂ ਕਰ ਦਿਉ, ਅਸੀਂ ਤੁਹਾਨੂੰ ਜੋ ਸਜ਼ਾ ਵੇ ਉਸ ਤੋਂ ਬਰੀ ਕਰ ਦਾਂਗੇ, ਤੁਹਾਨੂੰ ਸਜ਼ਾ ਨਹੀਂ ਦੇਵਾਂਗੇ। ਕਹਿੰਦੇ ਹੁਣ ਮੈਂ 500 ਮੋਹਰਾਂ ਤਾਂ ਤੁਹਾਨੂੰ ਲਿਆ ਕੇ ਦੇ ਦੇਵਾਂ, ਲੇਕਿਨ ਮੇਰੇ ਕੋਲ ਇੱਥੇ ਤਾਂ ਹੈ ਨਹੀਂ, ਮੇਰੇ ਘਰ ਨੇ। ਕਹਿੰਦੇ ਫਿਰ ਤੁਸੀਂ ਇੱਕ ਕੰਮ ਕਰੋ, ਤੁਸੀਂ ਕੋਈ ਜਾਮਨੀ, ਤੁਸੀਂ ਕੋਈ ਆਪਣੀ ਇੱਥੇ ਗਵਾਹੀ ਦੇਣ ਵਾਲਾ ਛੱਡ ਦਿਉ। ਕਹਿੰਦੇ ਹੁਣ ਮੈਂ ਤਾਂ ਕਿਸੇ ਨੂੰ ਜਾਣਦਾ ਹੀ ਨਹੀਂ ਹਾਂ,
ਕਹਿੰਦੇ ਫਿਰ ਉਹਦੇ ਵਿੱਚੋਂ ਇੱਕ ਬਜ਼ੁਰਗ ਬਾਬਾ ਉੱਠ ਕੇ ਆਇਆ। ਜਦੋਂ ਬਜ਼ੁਰਗ ਬਾਬਾ ਉੱਠ ਕੇ ਆਇਆ ਨਾ, ਉਹ ਕਹਿੰਦਾ ਕਹਿੰਦਾ ਇਹਨੂੰ ਜਾਣ ਦਿਓ, ਮੈਨੂੰ ਇਹਦੀ ਜਗ੍ਹਾ ਬਿਠਾ ਲਓ, ਇਹਨੂੰ ਆਪਣੇ ਘਰੋਂ 500 ਮੋਹਰਾਂ ਲਿਆਣ ਦਿਓ। ਕਹਿੰਦੇ ਉਸ ਬਾਬਾ ਨੇ ਮੇਰੀ ਗਵਾਹੀ ਲਈ ਅਤੇ ਮੈਂ 500 ਮੋਹਰਾਂ ਲੈ ਕੇ ਆਇਆ। 500 ਮੋਹਰਾਂ ਲੈ ਕੇ ਇੱਥੇ ਜਮ੍ਹਾਂ ਕੀਤੀਆਂ, ਜਿਵੇਂ ਹੀ ਜਮ੍ਹਾਂ ਕੀਤੀਆਂ, ਮੈਂ ਅਜੇ ਕਾਗਜ਼ੀ ਕੰਮ ਕਰ ਰਿਹਾ ਸੀ, ਲਿਖਾ ਪੜ੍ਹੀ ਕਰ ਰਿਹਾ ਸੀ, ਅਤੇ 10-15 ਮਿੰਟ ਬੀਤੇ ਹੋਣ ਦੇ, ਉਹਦੇ ਬਾਅਦ ਮੈਂ ਉੱਥੇ ਜਿਤਨੇ ਵੀ ਲੋਕ ਸਨ ਉਹਨਾਂ ਨੂੰ ਪੁੱਛਿਆ ਕਿ ਇੱਥੇ ਜੋ ਬਾਬਾ ਸੀ ਜਿਹਨੇ ਮੇਰੀ ਗਵਾਹੀ ਦਿੱਤੀ, ਉਹ ਬਾਬਾ ਕਿੱਥੇ ਗਿਆ? ਕਹਿੰਦੇ ਕਹਿੰਦੇ ਅਸੀਂ ਤਾਂ ਜਾਣਦੇ ਹੀ ਨਹੀਂ, ਉਹ ਤਾਂ ਤੇਰਾ ਕੋਈ ਵਿਅਕਤੀ ਸੀ, ਉਹ ਤਾਂ ਨਵਾਂ ਸੀ ਸਾਡੇ ਲਈ, ਅਸੀਂ ਤਾਂ ਜਾਣਦੇ ਨਹੀਂ ਉਹ ਕੌਣ ਹੈ। ਕਹਿੰਦੇ ਅੱਛਾ, ਕਹਿੰਦੇ ਉਹ ਬਾਬਾ ਚਲਾ ਗਿਆ। ਜਦੋਂ ਬਾਬਾ ਗਿਆ ਨਾ, ਹੁਣ ਮੈਂ ਵਾਪਸ ਆਇਆ ਵਾਂ, ਅਤੇ ਜਦੋਂ ਮੈਂ ਇੱਥੇ ਪਹੁੰਚਿਆ ਵਾਂ ਤਾਂ ਮੈਂ ਤੈਨੂੰ ਨਹੀਂ ਦੇਖਿਆ ਘਰ, ਅਤੇ ਲੋਕਾਂ ਨੇ ਮੈਨੂੰ ਕਿਹਾ ਕਿ ਤੂੰ ਕਿਸੇ ਦੇ ਕੋਲ ਜਾਂਦੀ ਆ, ਅਤੇ ਮੈਂ ਤੈਨੂੰ ਸਾਰਾ ਆਪਣਾ ਦ੍ਰਿਸ਼ਟਾਂਤ ਦੱਸ ਦਿੱਤਾ ਜੋ ਮੇਰੇ ਨਾਲ ਬੀਤਿਆ, ਕਿ 500 ਮੋਹਰਾਂ ਮੈਂ ਲੈ ਕੇ ਗਿਆ, ਮੇਰੇ ਨਾਲ ਜੋ ਜਿੱਥੇ ਮੈਂ ਗਿਆ ਵਪਾਰ ਕਰਨ ਲਈ ਉੱਥੇ ਮੇਰੇ ਨਾਲ ਕੀ ਬੀਤਿਆ, ਹੁਣ ਤੂੰ ਮੈਨੂੰ ਦੱਸ ਤੂੰ ਕਿੱਥੇ ਜਾਂਦੀ ਹੈ। ਅਤੇ ਕਹਿੰਦੀ ਕਹਿੰਦੀ ਹੁਣ ਮੈਂ ਤੁਹਾਨੂੰ ਦੱਸਣਾ ਨਹੀਂ। ਉਹ ਬੀਬੀ ਸਲੀਮਾ ਕਹਿੰਦੀ ਆਪਣੇ ਪਤੀ ਨੂੰ, ਕਹਿੰਦੀ ਮੈਂ ਤੁਹਾਨੂੰ ਦੱਸਣਾ ਨਹੀਂ, ਚਲੋ ਮੇਰੇ ਨਾਲ, ਮੈਂ ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਉਂਦੀ ਹਾਂ। ਸਾਰੇ ਆਖੋ ਵਾਹਿਗੁਰੂ, ਫਿਰ ਗੱਜ ਕੇ ਆਖੋ ਵਾਹਿਗੁਰੂ। ਕਹਿੰਦੇ ਚਲੋ ਮੈਂ ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਉਂਦੀ ਹਾਂ। ਜਦੋਂ ਗਏ ਨਾ, ਤਾਂ ਹੁਣ ਜਿਨ੍ਹਾਂ ਦਾ ਅਸੀਂ ਆਗਮਨ ਦਿਹਾੜਾ ਮਨਾ ਰਹੇ ਹਾਂ, ਸੋਚੋ ਕਿਤਨੇ ਵੱਡੇ ਨੇ, ਭਾਵਨਾ ਲੈ ਕੇ ਆਏ ਉਹ ਅੰਦਰ, ਸੱਚ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਗੁਰੂ ਗੋਬਿੰਦ ਸਿੰਘ ਜੀ ਦਾ ਵੀ ਬਚਨ ਹੈ ਕਿ ਅਸੀਂ ਤਿੰਨ ਤਰੀਕੇ ਦੀ ਸੰਗਤ ਹੈ, ਇੱਕ ਤੌਲੀਏ ਵਰਗੀ ਸੰਗਤ, ਇੱਕ ਪਤਾਸ਼ੇ ਵਰਗੀ ਸੰਗਤ, ਅਤੇ ਇੱਕ ਪੱਥਰ ਵਰਗੀ ਸੰਗਤ। ਕਿਤੇ ਇਹ ਨਾ ਹੋਏ ਅਸੀਂ ਜੋ ਤੌਲੀਏ ਵਰਗੀ ਸੰਗਤ ਹੈ ਜਾਂ ਫਿਰ ਪੱਥਰ ਵਰਗੀ ਸੰਗਤ ਹੈ, ਉਹੀ ਨਾ ਕਰਦੇ ਰਹੇ ਜੀ। ਹੁਣ ਸਮਾਂ ਗੁਰੂ ਸਾਹਿਬ ਜੀ ਕਿਰਪਾ ਕਰਨ, ਜੋ 550 ਸਾਲ ਆ ਰਿਹਾ, ਪਤਾਸ਼ੇ ਵਰਗੀ ਸੰਗਤ ਕਰੀਏ। ਪਤਾਸ਼ੇ ਨੂੰ ਪਾਣੀ ਵਿੱਚ ਪਾਓ ਤਾਂ ਉਹ ਘੁਲ ਜਾਂਦਾ, ਅਤੇ ਅਸੀਂ ਸਤਸੰਗ ਵਿੱਚ ਕਿੰਨੇ ਸਾਲਾਂ ਤੋਂ ਆ ਰਹੇ, ਹਲਕੇ ਹਲਕੇ ਅੱਗੇ ਵਧੀਏ। ਸਹਿਜ ਸਹਿਜ ਗੁਣ ਰਵੇ ਕਬੀਰ, ਉਹ ਵਾਲੀ ਅਵਸਥਾ 'ਤੇ ਹਲਕੇ ਹਲਕੇ ਆਈ ਨਹੀਂ ਇਕੱਠੇ ਆਉਂਦੇ। ਸਹਿਜ ਪੱਕੇ ਸੋ ਮਿੱਠਾ ਹੋਏ, ਜੋ ਸਹਿਜ ਪੱਕਦਾ ਫਿਰ ਉਹ ਮਿੱਠਾ ਹੁੰਦਾ, ਅਤੇ ਹਲਕੇ ਹਲਕੇ ਪੱਕੀਏ, ਹਲਕੇ ਹਲਕੇ ਤੁਰੀਏ। ਜਦੋਂ ਉਹ ਬੀਬੀ ਸਲੀਮਾ ਆਪਣੇ ਪਤੀ ਨੂੰ ਬਾਬਾ ਜੀ ਕੋਲ ਲੈ ਕੇ ਗਈ, ਅਤੇ ਜਿਵੇਂ ਹੀ ਉਹ ਪਤੀ ਸਲੀਮਾ ਦਾ ਜਦੋਂ ਦੇਖਦਾ ਵੇ, ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦਾ ਵੇ, ਉੱਚੀ ਉੱਚੀ ਕਹਿਣਾ ਸ਼ੁਰੂ ਕਹਿੰਦਾ ਹੈ ਕਰ ਦਿੰਦਾ ਵੇ, ਸਲੀਮਾ ਸਲੀਮਾ, ਬੜੀ ਉੱਚੀ ਉੱਚੀ ਕਹਿੰਦਾ ਕਹਿੰਦਾ ਸਲੀਮਾ ਸਲੀਮਾ, ਇਹ ਹੋਰ ਕੋਈ ਬਾਬਾ ਨਹੀਂ, ਉਹੀ ਬਾਬਾ ਹੈ ਜਿਹਨੇ ਮੇਰੀ ਉੱਥੇ ਗਵਾਹੀ ਦਿੱਤੀ ਸੀ। ਸਾਰੇ ਦਿਓ ਜੈਕਾਰਾ। ਕਹਿੰਦੇ ਸਲੀਮਾ, ਇਹ ਕੋਈ ਹੋਰ ਬਾਬਾ ਨਹੀਂ, ਉਹੀ ਬਾਬਾ ਵੇ ਜਿਹਨੇ ਮੇਰੇ ਜਦੋਂ ਮੈਂ ਉੱਥੇ ਫਸ ਗਿਆ ਸੀ, ਅਤੇ ਜਿਸ ਬਾਬਾ ਨੇ ਮੇਰੀ ਗਵਾਹੀ ਦਿੱਤੀ, ਇਹ ਕੋਈ ਹੋਰ ਬਾਬਾ ਨਹੀਂ, ਉਹ ਬਾਬਾ ਕੌਣ ਹੈ? ਧੰਨ ਗੁਰੂ ਨਾਨਕ ਦੇਵ ਜੀ। ਸਾਰੇ ਆਖੋ ਵਾਹਿਗੁਰੂ। ਇਤਨੇ ਵੱਡੇ ਨੇ, ਦੋ ਰੂਪ ਮੰਨੇ ਗਏ ਨੇ, ਮੈਂ ਬਸ ਆਖਰੀ ਬਚਨ ਕਰਕੇ ਸਮਾਪਤੀ, ਇੱਕ ਸੂਖਸ਼ਮ ਇੱਕ ਸਥੂਲ। ਸੂਖਸ਼ਮ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਆਪ ਗਏ ਉਹਦੇ ਪਤੀ ਦੀ ਰੱਖਿਆ ਕਰਨ ਲਈ, ਸਥੂਲ ਰੂਪ ਵਿੱਚ ਬੀਬੀ ਸਲੀਮਾ ਨੂੰ ਕਹਿ ਰਹੇ ਨੇ ਘਰ ਵਾਪਸ ਮੁੜ ਜਾ, ਸਥੂਲ ਰੂਪ ਵਿੱਚ ਆਪ ਉੱਥੇ ਸਤਸੰਗ ਕਰਦੇ ਨੇ, ਸੂਖਸ਼ਮ ਰੂਪ ਵਿੱਚ ਉਹਦੀ ਜਾ ਕੇ ਸਹਾਇਤਾ ਕੀਤੀ। ਇਤਨੇ ਵੱਡੇ ਨੇ ਗੁਰੂ ਨਾਨਕ ਦੇਵ ਜੀ। ਗੱਲ ਹੈ ਭਾਵਨਾ ਦੀ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਭਰਿਆ ਜੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਤਨੀ ਸੇਵਾ ਦਾਸਾ ਗਰੀਬਾਂ ਦੀ ਆਪ ਜੀ ਪ੍ਰਵਾਨ ਕਰ ਲਿਓ, ਅਤੇ ਬੜੇ ਪਿਆਰ ਵਿੱਚ ਹੁਣ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਉਹ ਆਪ ਜੀ ਦੇ ਚਰਨਾਂ ਵਿੱਚ ਆ ਰਹੇ ਨੇ, ਅਤੇ ਆਪ ਜੀ ਐਵੇਂ ਹੀ ਟਿਕੇ ਰਹੇ ਹੋ। ਤਕਰੀਬਨ 9:13 ਹੋਏ ਨੇ, ਅਤੇ ਅਗਰ ਆਪ ਜੀ ਟਿਕੇ ਰਹੋਗੇ ਤਾਂ ਭਾਈ ਸਾਹਿਬ ਜੀ ਫਿਰ 1.5 ਘੰਟਾ 2.25 ਘੰਟੇ ਜਾਂ ਜਿੰਨੀ ਉਹਨਾਂ ਦੀ ਮੌਜ ਹੋਏਗੀ, ਫਿਰ ਉਹ ਆਪਣੇ ਹਿਸਾਬ ਨਾਲ ਕੀਰਤਨ ਆਪ ਜੀ ਦੇ ਹਿਸਾਬ ਦੇ ਨਾਲ ਆਪ ਜੀ ਟਿਕੇ ਰਹੋਗੇ ਅਤੇ ਉਹ ਭਾਈ ਸਾਹਿਬ ਜੀ ਹਾਜ਼ਰੀ ਭਰਦੇ ਰਹਿੰਦੇ। ਅਤੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਜਬ ਤੱਕ ਸਮਾਪਤੀ ਨਹੀਂ ਹੁੰਦੀ, ਜਬ ਤੱਕ ਗੁਰੂ ਸਾਹਿਬ ਜੀ ਦਾ ਸੁਖਾਸਨ ਨਹੀਂ ਹੁੰਦਾ, ਅਰਦਾਸ ਨਹੀਂ ਹੁੰਦੀ, ਕੜਾ ਪ੍ਰਸ਼ਾਦ ਦੀ ਦੇਗ ਨਹੀਂ ਵਰਤਾਈ ਜਾਂਦੀ, ਆਪ ਜੀ ਇੱਥੇ ਜ਼ਰੂਰ ਟਿੱਕੇ ਬੈਠੇ ਹੋ, ਇੱਕ ਬੇਨਤੀ। ਦੂਸਰੀ ਬੇਨਤੀ, ਜੋ ਮਹਾਂਪੁਰਸ਼ਾਂ ਨੇ ਹੁਣ ਇਸ ਸਮੇਂ ਹਾਜ਼ਰੀ ਭਰਨੀ ਹੈ, ਅਤੇ ਜੋ ਕੱਲ੍ਹ ਹਾਜ਼ਰੀ ਭਰਨੀ, ਉਹ ਤੁਹਾਨੂੰ ਮੈਂ ਫਿਰ ਖੜ੍ਹੇ ਹੋ ਕੇ ਬਾਅਦ ਸਾਰਾ ਅਨਾਊਂਸਮੈਂਟ ਕਰਾਂਗਾ। ਹੁਣ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਜੋ ਬਹੁਤ ਸਵੇਰ ਤੋਂ ਚੱਲੇ ਹੋਏ ਨੇ ਅੰਮ੍ਰਿਤਸਰ ਤੋਂ, ਸਵੇਰੇ ਭਾਈ ਸਾਹਿਬ ਜੀ ਅੰਮ੍ਰਿਤਸਰ ਤੋਂ ਚੱਲੇ ਨੇ, ਦਿੱਲੀ ਪਹੁੰਚੇ ਨੇ ਬਾਏ ਏਅਰ, ਫਿਰ ਦਿੱਲੀ ਤੋਂ ਭਾਈ ਸਾਹਿਬ ਜੀ ਲਖਨਊ ਆਏ ਨੇ ਬਾਏ ਏਅਰ, ਅਤੇ ਫਿਰ ਲਖਨਊ ਤੋਂ ਸਾਡੇ ਬੰਟੀ ਵੀਰ ਜੀ, ਗੁਰਮੀਤ ਵੀਰ ਜੀ, ਉਹਨਾਂ ਨੇ ਆਪ ਸਾਰੀ ਸੇਵਾ ਨਿਭਾਈ, ਉਹ ਭਾਈ ਸਾਹਿਬ ਜੀ ਨੂੰ ਇੱਥੇ ਲੈ ਕੇ ਆਏ ਨੇ, ਅਤੇ ਤਕਰੀਬਨ ਭਾਈ ਸਾਹਿਬ ਜੀ 7:30 ਇੱਥੇ ਪਹੁੰਚੇ ਨੇ, ਅਤੇ ਰੈਸਟ ਵੀ ਨਹੀਂ ਕੀਤਾ ਭਾਈ ਸਾਹਿਬ ਜੀ ਨੇ, ਅਤੇ ਬਸ ਫਿਰ ਆਪਣਾ ਮਿੰਟੂ ਵੀ ਜੀ ਦੇ ਘਰ ਜਾਣਾ ਸੀ, ਦਾਸ ਗਰੀਬ ਦੇ ਘਰ ਹਾਜ਼ਰੀ ਭਰ ਕੇ ਨਾਲ ਹੀ ਤੁਹਾਡੇ ਕੋਲ ਆ ਗਏ। ਹੁਣ ਬੜੇ ਪਿਆਰ ਵਿੱਚ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ,
ਉਹਨਾਂ ਨੂੰ ਬੇਨਤੀ ਨਿਮਰਤਾ ਸਹਿਤ, ਮੈਂ ਉਹਨਾਂ ਦਾ ਬੱਚਾ ਵਾਂ ਔਰ ਮੈਨੂੰ ਕਹਿੰਦੇ ਹੋਏ ਇਹ ਚੀਜ਼, ਕਿਉਂਕਿ ਆਪ ਵੀ ਮੇਰੇ ਜਿੰਨੀ ਸ਼ਹਿਜਹਾਨਪੁਰ ਦੀ ਸੰਗਤ ਹੈ, ਮਾਂ ਪਿਓ ਵੇ ਮੇਰੀ ਜੜ ਵੇ ਸ਼ਹਿਜਹਾਨਪੁਰ, ਮੇਰੀ ਜੜ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ, ਇਸੀ ਸਥਾਨ ਤੋਂ ਅਸੀਂ ਉੱਠੇ ਹਾਂ, ਇਸੀ ਸਥਾਨ ਤੋਂ ਚੱਲਣਾ ਸ਼ੁਰੂ ਕੀਤਾ ਹੈ, ਲੇਕਿਨ ਸਾਰੀ ਅਗਵਾਈ ਮਹਾਂਪੁਰਸ਼ਾਂ ਦੀ, ਸਾਰੀ ਅਗਵਾਈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਸਾਰੀ ਸੋਝੀਆਂ ਮਹਾਂਪੁਰਸ਼ਾਂ ਵੱਲੋਂ ਜਿਵੇਂ ਜਿਵੇਂ ਆਉਂਦੀਆਂ ਫਿਰ ਉਵੇਂ ਉਵੇਂ ਚਲੀ ਗਏ ਹਾਂ। ਭੋਲੇ ਭਾਈ ਚੱਲ ਰਹੇ ਹਾਂ, ਗੁਰੂ ਸਾਹਿਬ ਜੀ ਕਿਰਪਾ ਕਰਨ, ਭੋਲੇ ਭਾਈ ਚਲਾਈ ਚੱਲਣ, ਅਗਲੇ ਆਖਰੀ ਸਵਾਸ ਚੰਗਣ ਬਾਬਾ ਜੀ ਸੇਵਾ ਐਵੇਂ ਹੀ ਲਈ ਜਾਣ ਨਿਮਰਤਾ ਨਿਰਵੈਰਤਾ ਵਿੱਚ, ਅਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਸਾਰਿਆਂ ਦੀ ਹਾਲ ਜੀ ਆਪਣੇ ਚਰਨਾਂ ਵਿੱਚ ਲਗਾ ਲੈਣ। Baani.Net ਚੈਨਲ ਸਾਰਾ ਲਾਈਵ ਕਰ ਰਿਹਾ ਵੇ, ਆਪ ਜੀ ਦਾ ਕੋਈ ਵੀ ਦੂਰ ਦਰਾਜ ਦੇ ਜਿੱਥੇ ਵੀ ਕੋਈ ਬੈਠਾ ਵੇ ਉਹਨਾਂ ਨੂੰ ਬੇਨਤੀ ਕਰ ਦਿਉ ਕਿ Baani.Net 'ਤੇ ਸਾਰਾ ਸਮਾਗਮ ਲਾਈਵ ਆ ਰਿਹਾ ਵੇ, ਮਹਾਂਪੁਰਸ਼ ਬੈਠਣ ਲੱਗੇ ਨੇ ਬੜੇ ਪਿਆਰ ਵਿੱਚ। ਆਪ ਜੀ ਫਤਿਹ ਬੁਲਾਓ, ਭੁੱਲ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਿਰ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਹੁਣ ਮੇਰੇ ਅੱਤ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਉਹ ਆਪ ਜੀ ਦੇ ਚਰਨਾਂ ਵਿੱਚ ਆ ਰਹੇ ਨੇ, ਅਤੇ ਜਦਗਨ ਮਹਾਂਪੁਰਸ਼ ਆ ਰਹੇ ਨੇ। ਸਾਰੇ ਆਖੋ ਵਾਹਿਗੁਰੂ, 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 ਸਾਰੇ ਜਪੀ ਜਾਓ ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।